ਕਰੋ ਬਈ ਸ਼ੌਂਕ ਆਪਣੇ ਪੁੱਤਰਾਂ ਦਾ ਨਹੀਂ ਲੈਣਾ ਕੋਲ ਕੀ ਜਾਂਦਾ ਬਈ ਇਹਨਾਂ ਦਾ ਪਤਾ ਹੀ ਕੋਈ ਰੰਗ ਕੇ ਕੱਢੇ ਨਾ ਉਹ ਚਿੱਟਾ ਜਾ ਖਬਰੇ ਨੂੰ ਮੁੜ ਕੇ ਇਹਦੀ ਭੈਣ ਕਰੋ ਸ਼ੌਂਕ ਮਿੱਤਰੋ ਮੇਰਾ ਪਿਓ ਮੋਟਰਸਾਈਕਲ ਤੇ ਵਧੀਆ ਤੋਂ ਛਾਪ ਕੇ ਲਾਲ ਸੇ ਦਾ ਪਰ ਕਾ ਤੋਂ ਜਿੱਤੇ ਮੋਟਰਸਾਈਕਲ ਪਰ ਲੈ ਰਿਹਾ ਬਰੇ ਇਹਦਾ ਵੱਡਾ ਸ਼ਿਕਰਾ ਕਬੂਤਰ 17-18 ਸਾਲ ਉਮਰ ਆ।